अस्सलाम वालेकुम दोस्तों, उम्मीद करना सारे दोस्त ठीक ठाक होंगे। तो जेडे दोस्त चैनल पर ने चैनल में कर लो सबसक्राइब, तो वीडियो कर दो लाइक। तो अज की वीडियो करनी शुरू। तो हाँ जी जी, सुबह का टाइम है तकरीबन 6 का। तो आप जदों निकल आए जा रहे हैं मदीने। तो इस टाइम जोड़ा ना आप तफ्तीश के कोल ही हाँ, चैक पॉइंट यानी जद्दे वाली जी चैक पॉइंट वो कोल ही जा रहे हैं। दो दिन हो गया तकरीबन जद्दे ना लगातार बारिशा हो रही है, सही है, जिदी वजह तो थोड़ी जी ठंड हुई है। तो यानी सुबह सुबह जरा ना ठंड होंगी है, तो 9-10 बजे ना फिर जो धुप निकल आँदी ना, जो सूरज हूँ निकल आना उस बाद थोड़ी ठंड घट जानी है। तो दोपहर में तो फिर उस तरह गर्मी होंगी है, तो इसलिए आप जरा ना भरपा लीए क्योंकि ठंड छंड ठंड तो बचो। पाकिस्तान तो माशाल्लाह सही हो गई है ठंड, लेकिन इतने जड़ा ना इतने भी ठीक है, लेकिन दोपहर में जड़ा ना गर्मी हो जाती है। तो आप सुबह निकलने तकरीबन घरों 5-5:30 बजे नाल, तो उस टाइम होंगी है ठंड, सही है। तो इस वजह से जड़ा ना आपर पा लीजिए क्योंकि ठंड छंड ना लगे। तो जा रहे मदीने, चलो चलने मदीने, पहुँच गया तफ्तीश के कोल। वो सामने तफ्तीश आ गई, तफ्तीश तो रश अज जड़ा ना वाह ही पिया, इतों तक लैन लगी तफ्तीश करने क्रॉस। हाँ जी दोस्त, तफ्तीश आप कर ली क्रॉस। तो रबक जड़ा 100 है इतों, रबक 100 किलोमीटर। हाँ जी जी, आ कंडा आ गया वड्डिया गड्डिया का, ठीक ट्राले आता छोटिया का नहीं, वड्डिया ट्राले वाले जेडे सारे भरा ने इधर जाते हैं, ठीक है कंडा आ गया ट्राले में। तो कल पिछली जी वीडियो आप पाई सी, एक भाई ने मैं कमेंट किया यार अपनी गड्डी दे जेड़ा ना गेयर तो पता नहीं कहदी वीडियो बना के ना सेंड करो। तो इंशाल्लाह ना मैं किसी दिन जेड़ा ना पूरा रिव्यू जेड़ा ना अपनी गड्डी दे करावांगा। तो गेयर जेड़े ते गेयर आई दी ने, जिवें पाकिस्तान होंदे आ गड्डिया दे इंज आई दी ने आटोमैटिक ने, देख रहे 5 गेयर ने ये भी, तो 6वां जड़ा ना रिवर्स है। तो स्पीड जी 160 है, लेकिन 160 तक कभी नहीं गई है गड्डी, बड़ी भी 110-120 तक जाएगी गड्डी। हाँ जी जी, कुबरी आ गई है तूल वाली, ठीक है सामने कुबरी है तूल वाली, इन क्रॉस करके तो आप जड़ा ना राइट ले लेंगे। इतों लाँगे राइट, ठीक है क्योंकि आप जाना मदीने देख सकते मदीना मुनव्वरा। तो जो मदीना मुनव्वरा जाना इतों राइट, तो जे जाना है तो रबक जंबो तबूक तो सीधे ही। हाँ जी जी, आप जा रहे हैं होटल से, तो होटल से पहुंचे नहीं थे लेकिन फोन मगरू आ गया मैं, ठीक है जितों गड्डी लैके आए हैं वड्डी हाउस चो फोन आया है मुंडे का, मैनू कहिंदा कि तेरा बटवा कित्थे है, मैं जेबां फोलन लग पिया तो बटवा सरकार छड्ड आई आप जद्दे मदीना, जद्दियों तकरीबन 400 किलोमीटर दूर है, सही है। तो मदीने जा रहे हैं तो बटवा आप छड्ड आए घर, तो चलो कोई गल नहीं अल्लाह खैर करेगा, कोई नहीं क्योंकि मेरी जड़ी रूटीन है ना, यानी जो मैं नाश्ता करना है तो एक होटल तो करना, सही है। उस तो बाद जो डीजल पवाना है तो वह भी एक पंप तो डीजल पवाना है, सही, क्योंकि मैं पहले भी 3 महीने मैं यानी इतने ऐसे रोड से चलता रहा, उन्होंने पता है। तो ऐ हूँ दो तीन दिन हो फिर हूँ जाते हैं, सही है। तो कोई मुश्किल नहीं, इंशाल्लाह अल्लाह खैर रखे चलने जाके उतो डीजल कराने फुल, तो कंपनी चु लैके पैसे वापसी ध्यान के डीजल वाले देंगे तो नाल नाश्ता करांगे, सही है। तो हाँ जी दोस्त, आप पहुँच गए इस टाइम यतमे, अगे पेट्रोल पंप आने लगा उतो कराने डीजल फुल, फुल तो नहीं 20 का होगा तो मदीने पहुँच जाएगी, देख रहे हो इतों 20 का पवा ले लिया वापसी देना।
ਕੰਪਨੀ ਵਾਲਿਆਂ ਕੋਲ ਪੈਸੇ ਲੈ ਕੇ ਜਦੋਂ ਵਾਪਸ ਆਵਾਂਗੇ ਨਾ ਉਦੋਂ ਫਿਰ ਫੁੱਲ ਕਰਾਵਾਂਗੇ। ਹੁਣ ਜਿਹੜਾ ਨਾ ਫਿਲਹਾਲ 20-30 ਦਾ ਪਵਾ ਲੈਂਦੇ ਹਾਂ। ਹਾਂਜੀ ਜੀ, ਆ ਗਿਆ ਪੁੱਲ, ਪੁੱਲ ਤੋਂ ਆਪਾਂ ਇੱਧਰ ਨੂੰ ਥੱਲੇ ਆਵਾਂਗੇ ਰਾਈਟ। ਸਿੱਧਾ ਮਦੀਨੀ ਰਾਹ ਜਾਂਦਾ, ਡੀਜ਼ਲ ਪਵਾ ਕੇ ਆਪਾਂ ਫਿਰ ਇਸੇ ਰੋਡ 'ਤੇ ਚੜ੍ਹਨਾ, ਕਿਉਂਕਿ ਅੱਗੇ ਪੰਪ ਕੋਈ ਨਹੀਂ, ਇਸ ਲਈ ਇੱਥੇ ਡੀਜ਼ਲ ਪਵਾ। ਕੈਂਪ ਬਹੁਤ ਬਣਾਏ ਯਾਰ, ਉੱਧਰੋਂ ਡੀਜ਼ਲ ਪੰਪ 'ਤੇ ਪਵਾ ਕੇ ਫਿਰ ਆਪਾਂ ਇੱਧਰ ਨਹੀਂ ਜਾਵਾਂਗੇ। ਉਹ ਸਾਹਮਣੇ ਪੈਟਰੋਲ ਪੰਪ, ਕਸਾ ਨਹੀਂ ਤੁਹਾਨੂੰ ਪਤਾ, ਅੱਗੇ ਵੀ ਮੈਂ ਇੱਥੇ ਆਉਂਦਾ ਰਹਿੰਦਾ ਇਹਨਾਂ ਕੋਲ ਹੀ, ਰੋਜ਼ਾਨਾ ਇੱਥੇ ਆਈਦਾ। ਯਾਨੀ ਰੋਜ਼ਾਨਾ ਜਿਹੜਾ ਨਾ 9, 9:30, 10 ਵਜੇ ਮੈਂ ਇੱਥੇ, 9:30 ਯਾਨੀ ਇੱਥੇ ਹੁੰਦਾ ਮੈਂ। ਹਾਂਜੀ ਦੋਸਤੋ, ਡੀਜ਼ਲ ਆਪਾਂ ਪਵਾ ਲਿਆ ਗੱਡੀ 'ਚ, ਠੀਕ ਹੈ, ਡੀਜ਼ਲ ਪਵਾ ਕੇ ਅਤੇ ਨਿਕਲ ਆਏ ਹਾਂ ਵਾਪਸ ਪੈਟਰੋਲ ਪੰਪ 'ਤੇ। ਭਾਅ ਜੀ ਕਿਹਾ ਜੀ ਬਟਵਾ ਆਪਾਂ ਛੱਡ ਆਏ ਹਾਂ ਕਾਰ 'ਤੇ ਡੀਜ਼ਲ ਪਵਾਉਣਾ, ਉਹਨੇ ਕਿਹਾ ਭਾਅ ਜੀ ਪਾ ਲਓ ਜਿੰਨੇ ਦਾ ਪਾਉਣਾ ਜੇ, ਆਪੀ ਪਾ ਲਓ ਆਪਣੇ ਹੱਥਾਂ ਨਾਲ। ਅਤੇ ਮੈਂ ਬੈਲਟ ਧਾਲਾਂ ਗੱਡੀ ਖਿਲਾਰ ਕੇ ਇੱਥੇ ਮਦੀਨਾ, ਮਾਸ਼ਾ ਅੱਲਾਹ ਮਦੀਨੇ ਆਪਾਂ ਇੱਧਰ ਨੂੰ ਜਾਣਾ ਹੈ। ਟੈਂਕੀ ਆਪਣੀ ਜਿਹੜੀ ਆ ਫੁੱਲੀ ਹੋ ਗਈ ਹੈ, ਰੂਬਈ ਘੱਟ। ਅਤੇ ਚਲੋ ਚੱਲਦੇ ਹਾਂ ਫਿਰ ਹੁਣ ਕੰਪਨੀ 'ਚ, ਠੀਕ ਹੈ, ਉੱਥੇ ਜਾ ਕੇ ਘਰ ਨੇ ਗੱਡੀ ਖਾਲੀ ਅਤੇ ਉਹਨਾਂ ਕੋਲੋਂ ਲੈ ਕੇ ਪੈਸੇ ਅਤੇ ਵਾਪਸੀ ਤੋਂ ਫਿਰ ਇਹਨਾਂ ਨੂੰ ਦੇਵਾਂਗੇ। ਚਲੋ ਚੱਲਦੇ। ਹਾਂਜੀ ਦੋਸਤੋ, ਰੋਟੀ ਛੋਟੀ ਖਾ ਕੇ ਡੀਜ਼ਲ ਆਪਾਂ ਫੁੱਲ ਕਰਾ ਲਏ ਇੱਥੋਂ, ਸਹੀ, ਅਤੇ ਚੱਲੀਏ ਅਤੇ ਜਾ ਕੇ ਉਹ ਭਾਈਏ ਦੇ ਪੈਸੇ ਦੇਈਏ, ਸਹੀ ਹੈ, ਉਹਦੇ ਪੈਸੇ ਦੇ ਕੇ ਅਤੇ ਫਿਰ ਚੱਲਦੇ ਹਾਂ ਜਦੇ। ਹਾਂਜੀ ਜੀ, ਆਪਾਂ ਆ ਗਏ ਹਾਂ ਜੀ ਨਜ਼ਦੀਕ ਹੀ, ਠੀਕ ਹੈ, ਯਤਮਾ ਉਹ ਸਾਹਮਣੇ ਲੱਭ ਰਹੇ ਆ, ਠੀਕ, ਇੱਥੇ ਪੈਟਰੋਲ ਪੰਪ ਹੈ, ਉਹ ਪੈਸੇ ਦੇਣੇ ਇੱਥੇ ਦੇ ਕੇ ਅਤੇ ਫਿਰ ਇਨਸ਼ਾਅੱਲਾ ਜਦੇ ਚੱਲਾਂਗੇ। ਅਤੇ ਭਾਅ ਜੀ ਹੋਰਾਂ ਟਾਈਮ ਦਿੱਤਾ ਸੀ ਮੈਂ 1 ਵਜੇ ਦਾ, ਸਹੀ ਹੈ, ਮੈਂ ਕਿਹਾ ਭਾਅ ਜੀ 1 ਵਜੇ ਜਿਹੜਾ ਨਾ ਤੁਹਾਨੂੰ ਪੈਸੇ ਮਿਲ ਜਾਂਦੇ, ਉਹਨੇ ਕਿਹਾ ਕੋਈ ਗੱਲ ਨਹੀਂ ਯਾਰ, ਸੁਬਾਹ ਦੇਈਏ, ਕੋਈ ਮਸਲਾ ਨਹੀਂ। ਅਤੇ ਲੇਕਿਨ ਹੁਣ ਹਜੇ 12:30 ਹੋਏ ਆ, ਠੀਕ ਹੈ, ਅਤੇ 1 ਵਜੇ ਤੋਂ ਪਹਿਲਾਂ ਹੀ ਇਨਸ਼ਾਅੱਲਾ ਉਹਨਾਂ ਦੇ ਪੈਸੇ ਦੇ ਕੇ ਅਤੇ ਸਰਕਾਰ ਫਿਰ ਚੱਲਦੇ ਹਾਂ ਜਦੇ, ਕਿਉਂਕਿ ਅੱਜ ਤਾਂ ਕੱਲ੍ਹ ਨੂੰ ਫਿਰ ਕੋਈ ਕੰਮ ਪੈ ਜਾਏਗਾ। ਚਲੋ ਬੰਦਾ ਕੰਮ 'ਤੇ ਆਏ ਨਾ, ਜੇ ਅੱਜ ਮੈਂ ਨਾ ਤਾਂ ਠੀਕ ਹੈ ਅਤੇ ਮੈਂ ਤੁਰ ਜਾਂ ਜਦੇ ਆਗਾ ਯਾਰ, ਕੱਲ੍ਹ ਆਵਾਂਗਾ ਅਤੇ ਦੇਈ ਜਾਂਗਾ ਵਾਪਸੀ 'ਤੇ, ਫਿਰ ਬੰਦਾ ਮਾੜਾ ਲੱਗਦਾ, ਸਹੀ ਹੈ। ਅਤੇ ਚੱਲਦੇ ਹਾਂ, ਉਹਨਾਂ ਦੇ ਪੈਸੇ ਦੇਣੇ ਆ, ਅਤੇ ਕੋਸ਼ਿਸ਼ ਕਰਿਆ ਕਰੋ ਯਾਰ ਤੁਸੀਂ ਵੀ ਜਿਹੜੇ ਭਾਈ ਗੱਡੀਆਂ ਚਲਾਉਂਦੇ ਆ, ਅਤੇ ਯਾਨੀ ਆਪਣੀ ਰੂਟੀਨ ਬਣਾਓ, 1 ਪੰਪ 'ਤੇ ਜਿਹੜਾ ਨਾ ਡੀਜ਼ਲ ਪਾਓ, ਤੁਸੀਂ ਹੋਟਲ ਵੀ 1 ਹੀ ਰੱਖੋ ਜਿੱਥੇ ਰੋਟੀ ਖਾਣੀ ਹੈ, ਕਿਉਂਕਿ ਇੰਝ ਬੰਦੇ ਨੂੰ ਪਤਾ ਹੁੰਦਾ ਕਿ ਯਾਰ ਬੰਦਾ ਸਾਡੇ ਕੋਲ ਰੋਜ਼ ਜਾਂਦਾ ਹੁੰਦਾ, ਅਤੇ ਇਹਨਾਂ ਨੂੰ ਮੇਰਾ ਪਤਾ ਸੀ ਕਿ ਮੈਂ ਇੱਥੇ ਹੀ ਆਉਣਾ ਡੀਜ਼ਲ ਪਵਾਉਣਾ ਵਾ, ਸਹੀ ਹੈ। ਅਤੇ ਦੂਸਰਾ ਉਹ ਪਿੱਛੇ ਭਾਈ ਹੋਏ ਨੇ ਗੁਜ਼ਰਾਂ ਵਾਲੇ,
ਉਹਨਾਂ ਦਾ ਹੋਟਲ ਹੈ ਉੱਥੇ ਠੀਕ ਹੈ। ਉਹਨਾਂ ਨੂੰ ਵੀ ਪਤਾ ਕਿ ਮੈਂ ਯਾਨੀ ਇੱਥੇ ਹੀ ਨਾਸ਼ਤਾ ਕਰਕੇ ਸੁਬਹਾ ਜਾਂਦਾ, ਲੇਕਿਨ ਮੈਂ ਉੱਥੇ ਨਾ ਖਲੋਤਾ। ਦੇਖ ਲਿਓ ਪਿੰਡ ਹੀ ਹੈ ਛੋਟਾ ਜਿਹਾ ਜਿਹਾ, ਤਾਂ ਮੈਂ ਉੱਥੇ ਨਾ ਖਲੋਤਾ ਅਤੇ ਮੈਂ ਫਿਰ ਜਿਹੜਾ ਨਾ ਇੱਥੇ ਹੀ ਆ ਕੇ ਥੋੜ੍ਹੀ ਡੀਜ਼ਲ ਪਵਾਇਆ। ਡੀਜ਼ਲ ਪਵਾ ਕੇ ਜਾ ਕੇ ਗੱਡੀ ਖਾਲੀ ਕਰਕੇ ਉਹਨਾਂ ਕੋਲ ਪੈਸੇ ਲੈ ਕੇ ਅਤੇ ਆਪਣਾ ਰੋਟੀ ਛੋਟੀ ਖਾਧੀ ਹੈ, ਨਾਸ਼ਤਾ ਨੁਸ਼ਤਾ ਕੀਤਾ ਅਤੇ ਹੁਣ ਆ ਗਈ ਹਾਂ ਵਾਪਸ ਫਿਰ ਇੱਧਰ ਨੂੰ। ਪੈਸੇ ਦੇ ਕੇ ਫਿਰ ਇੱਧਰ ਨੂੰ ਤੁਰ ਜਾਵਾਂਗੇ। ਜਦੋਂ ਸੁਬਹਾ ਆਏ ਹਾਂ ਅਸੀਂ, ਸੁਬਹਾ ਇੱਧਰੋਂ ਉਤਰੇ ਉਹ ਸਾਹਮਣੇ ਪੈਟਰੋਲ ਪੰਪ ਹੈ, ਸਹੀ ਹੈ ਭਾਈ ਉਹ ਰੰਗ ਦੇਈਏ ਪੈਸੇ ਅਤੇ ਚੱਲੀਏ। ਜੀ ਪੈਸੇ ਦੇ ਲਏ ਆ ਭਾਈ ਉਹਨਾਂ ਨੂੰ ਅਤੇ ਜੀ ਨਿਕਲੀਏ ਹੁਣ ਆਪਾਂ ਚੱਲੀਏ ਜੱਦੇ। ਅਤੇ ਗੱਡੀ ਆਪਣੀ ਖਾਲੀ ਹੈ, ਜਾ ਕੇ ਉੱਥੋਂ ਉਹਨਾਂ ਕਿਹਾ ਲੋਡ ਕਰ ਲਈ। ਮੈਂ ਕਿਹਾ ਵਾਪਸੀ ਦਾ ਕੋਈ ਸਮਾਨ ਨਹੀਂ, ਉੱਥੇ ਜਾ ਕੇ ਅਤੇ ਲੋਡ ਕਰ ਲਈ। ਅਤੇ ਚਲੋ ਸਹੀ ਹੈ ਹੁਣ ਆਪਾਂ ਚੱਲਦੇ ਹਾਂ ਜੱਦੇ, ਠੀਕ ਹੈ। ਅਤੇ ਇਜਾਜ਼ਤ ਦਿਓ ਅਤੇ ਦੁਆਵਾਂ 'ਚ ਯਾਦ ਰੱਖਿਓ ਅਤੇ ਓਕੇ ਅਤੇ ਅੱਲਾ ਹਾਫਿਜ਼ ਅਤੇ ਬਾਏ ਬਾਏ।